देखो गल एक गल तो तुम सारे समझते हो कि पंजाब की राजनीति में सक्रिय रहने वास्ते जो तुम वाकई कुछ योगदान पाना चाहते हो तो फिर तुम्हें किसी रेलेवेंट प्लेटफॉर्म चुनना पड़ेगा। और उसके लोग सब तो इंपोर्टेंट जो निशाना कह लो टीचा कह लो उन्होंने सेवा करने वास्ते अज जो अभी कांग्रेस पार्टी का प्लेटफॉर्म चुनिया वा अभी सोनिया जी का कैप्टन अमरिंदर सिंह का हरीश रावत जी का सुनील जाखड़ जी का सब दे मैं बहुत बहुत असं देनी है और तुम खुद मुख्तियारी की गल की है मैं तुम्हें यह दावे ना कह लग्या वा कि आम आदमी पार्टी जाके बारों कुछ होर दिसदा सीगा मेरा यह पोलिटिकल ब्लंडर सीगा उत्थे जाके पता लग्या कि ये जिहड़ियां गल्लां बाहर करदे ने कि असीं आम आदमियों की पार्टी आ असीं एक क्वालिटेटिव चेंज लैके आवांगे देश की राजनीति में देवर नो बैटर दैन बी टीम ऑफ बीजेपी। और परसनली अरविंद केजरीवाल एक बहुत वड्डे पद्धर का डिक्टेटर है मैं उन्होंने जाती तौर पर करीबी में काम करने तो बाद बयान दे रहा वा और मैं समझदा कि जरा इन्हां पार्टी डेमोक्रेसी तो कांग्रेस में 100 गुणा ज़्यादा वा हुण सुनो किदां वा आम आदमी पार्टी जिहड़ी इलैक्शन तो पहला तो सब चेत है 2017 तो घट्टो घट 150 बंदा बाहरला यूपी वगैरह का दिल्ली लिया के इतने पंजाब बिठाता से असी उन्हों तो निजात पा रहे असं कह रहे कि घट्टो घट पंजाब के लोगों पंजाब की जी थोड़ी टीम है इन्होंने फैसले तो कोई ठीक ले लैन दो ये मुकाबले तो मैं कांग्रेस में 20 साल पहला काम किया वा ये सिर्फ कह नहीं मैं कह रहा कांग्रेस का जिहड़ा भी पीसीसी प्रेजिडेंट हुंदा या पंजाब का चीफ मिनिस्टर या पंजाब का चीफ मिनिस्टर फेस हुंदा 95% फैसले पंजाब की धरती ते इत्थे करन दे समर्थ हुंदे ने दे आर दे कैन डिसाइसिवली वैदर इट इज़ डिस्ट्रीब्यूशन ऑफ टिकट्स पंजाब के पानिया नालों वड्डा तो नहीं कोई वड्डा फैसला आ सकता। कैप्टन अमरिंदर सिंह ने टर्मीनेशन ऑफ वाटर एग्रीमेंट एक्ट किया पास सारा कुछ पंजाब की धरती ते पंजाब दे वास्ते इस तरह ही पंजाब के किसानों का हुण समस्या आई सी काले कानून बनाए बीजेपी ने पंजाब की सरकार ने कैप्टन अमरिंदर सिंह ने उन्होंने तिन्ने काले कानूनों नूं पंजाब की विधानसभा दे विच अमेंड किया और एक रेजोल्यूशन पास करके उन्होंने अपोज दिस जे मैं उन्होंने नाल तुसीं कंपैरिजन कर रहे हो शब्द यूज किया खुद मुख्तियारी का इतने 100 गुणा चंगी आ मैं उत्थे काम करन तो उपरंत तुहानूं दस रहा हाँ। और दूसरा हैगा वा कि बीजेपी जिहड़े मैं तुहानूं अवेलेबल जिहड़े प्लेटफॉर्म की गल कर रहा वह नफरत की पार्टी बनी हुई है साढ़े किसान 6 महीनों तो दिल्ली की बरूहों के उत्ते बैठे हुए हैं वो कभी उन्होंने कहें पिकनिक कर आए हैं कभी उन्होंने झेडा करते हैं कभी उन्होंने खालिस्तानी कहें कभी नक्सलवादी कहें उन्होंने देश के किसानों की तोहीन तो की साढ़े सूबे के किसानों की भी तोहीन की है इसलिए वह नफरत की पात्र पार्टी है इट इज़ उन्होंने अपोज करना जो नैशनल लैवल पर उन्होंने एक फासिस्ट एजेंडा वा जो एक फिरका प्रस्ती की राजनीति चलाई जा रही है जिस तरह नाल घट गिनतियां दा अकलीतां दा कान किया जा रहा वा जिस ढंग दे नाल ओह जम्मू कश्मीर वर्गी स्टेट दे फैडरल ढांचे ते हमला करके दो टोटे करके पासे कर दिता सिटीजन अमेंडमेंट एक्ट पास किया जिहड़ा कि माइनोरिटीज़ के खिलाफ सीगा और उन्होंने युआपा वर्गे ब्लैक लॉज जिहड़े टाडा ते पोटा वर्गे ब्लैक लॉज सीगे उहदे विच उन्होंने इंट्रोड्यूस करके जिहड़े जिन्ने इंटेलैक्चुअल सी जिहड़े ह्यूमन राइट एक्टिविस्ट सीगे सारिआं नूं जेलां विच डक्किआ होइआ वा इस करके बीजेपी नूं अपोज़ करन वास्ते भी एक साडा इह वड्डा कारण आ। एक रह गई तिर अकाली दल साडी गौरवमई पार्टी सीगी साडे सब दी एक किस्म दी मां पार्टी सी पर इस बादल परिवार ने उहदा बेड़ा गर्क कर दित्ता और ये सारे सिधांत जिहड़े अकाली दल दे सी छिक्के ते टंग दित्ते जिहड़े साडे बजुर्गां ने जथेदार लक्ष्मण सिंह वर्गिआं ने कुरबानियां दे के गुरद्वारे आज़ाद कराए सी महंतां तों उह सब कुछ छिक्के ते टंगण तों बाद हुण एक टब्बर की पार्टी बन के रह गई जिहड़ा लोग माड़ा मोटा पंजाब कहिंदे ना बदल चाहिए इस लई बदल लभ रहे ने क्योंकि ये जी सा अकाली दल खेतरी पार्टी से उन्होंने डिस्ट्रॉय करता से इन्होंने खत्म कर दिता से और जो बेअदबिया हुई जो बैबल कलां के कतल होए जो 10 साल में इन्होंने लुट कसुट करके एक अपना इल गॉटन वैल्थ का एम्पायर खड़ा किया इन्हों की कचहरी में पर्दाफाश करने वास्ते इस प्लेटफॉर्म पर आना बहुत बहुत लाजमी बहुत इशूज ने बट यू कैन kindly मैं प्रेस फिर भी फेस करूंगा कि भजन वाले नहीं गए असं आई विल आंसर ईच एंड एवरी क्वेश्चन ऑफ योर्स बट देयर इज ऑलवेज अ पॉसिटिव ऑफ टाइम।
ਬਟ ਇਨ ਸ਼ਾਰਟ ਇਫ ਯੂ ਵਾਂਟ ਟੂ ਆਸਕ ਸਰ ਤੁਸੀਂ ਗੱਲ ਕਹਿੰਦੇ ਸੀਗੇ ਕਿ ਕੈਪਟਨ ਅਮਰਿੰਦਰ ਸਿੰਘ ਬਾਲਾਂ ਦੇ ਨਾਲ ਰਲੇ ਹੋਏ ਨੇ 2015 ਦੀਆਂ ਜੇਕਰ ਤੁਹਾਡੀਆਂ ਪ੍ਰੈਸ ਕਾਨਫਰੰਸਾਂ ਅਸੀਂ ਦੇਖਣੀਆਂ ਸ਼ੁਰੂ ਕਰ ਦਈਏ ਤਾਂ ਉਸ ਤੋਂ ਬਾਅਦ ਤੁਸੀਂ ਸਿੱਧਾ ਹਾਰਡ ਹਿਟਿੰਗ ਸਟੇਟਮੈਂਟ ਜਿਹੜੀਆਂ ਹੈਗੀਆਂ ਉਹ ਰਾਹੁਲ ਗਾਂਧੀ ਦੇ ਉੱਤੇ ਬੋਲਦੇ ਨਜ਼ਰ ਆਏ ਕੈਪਟਨ ਅਮਰਿੰਦਰ ਸਿੰਘ ਦੇਖੋ ਰਾਹੁਲ ਗਾਂਧੀ ਨੂੰ ਤੁਸੀਂ ਕਰਦੇ ਹੋ ਰਾਹੁਲ ਗਾਂਧੀ ਨੂੰ ਚਿੱਠੀ ਜਿਹੜੀ ਠੀਕ ਹੋ ਗਿਆ ਰਾਹੁਲ ਗਾਂਧੀ ਨੂੰ ਜਿਹੜੀ ਚਿੱਠੀ ਲਿਖਦਾ ਸੀ ਮੈਂ ਦੈਟ ਵਾਸ ਬ੍ਰਿੰਗਿੰਗ ਟੂ ਫੋਰ ਜਿਹੜਾ ਇੱਥੇ ਕੁਝ ਕੋਈ ਮਿਨਿਸਟਰਸ ਜਾਂ ਕਾਂਗਰਸ ਦੇ ਆਦਮੀ ਜਦੋਂ ਮੈਂ ਲੀਡਰ ਆਫ ਆਪੋਜੀਸ਼ਨ ਚ ਮੇਰਾ ਅਧਿਕਾਰ ਸੀਗਾ ਟੂ ਇਨਫੋਰਮ ਹਿਮ ਕਿ ਤੁਹਾਡਾ ਕੰਮ ਇੱਥੇ ਗਲਤ ਹੋ ਰਿਹਾ ਵਾ ਜਿਹੜਾ ਤੁਸੀਂ ਮੈਨੂੰ ਦੱਸੋ ਕਿ ਇਹ ਪਹਿਲੀ ਮੇਰੀ ਤਾਂ ਹੋਮ ਕਮਿੰਗ ਆ ਆਮ ਕਮਿੰਗ ਬੈਕ ਟੂ ਮਾਈ ਓਨ ਪੇਰੈਂਟ ਪਾਰਟੀ ਇੱਕ ਮਿੰਟ ਜੀ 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 ਅੰਗਰੇਜ਼ੀ ਚ ਨਾ ਇੱਕ ਛੋਟੀ ਜੀ ਕਹਾਵਤ ਹੈ ਐਵਰੀਥਿੰਗ ਇਜ਼ ਫੇਅਰ ਇਨ ਲਵ ਐਂਡ ਵਾਰ ਠੀਕ ਹੈ ਪੋਲਿਟਿਕਸ ਨਾ ਕਦੀ ਸਟੈਗਨੈਂਟ ਨਹੀਂ ਹੁੰਦੀ ਜੇ ਪਾਣੀ ਇੱਕ ਜਗ੍ਹਾ ਦੇ ਉੱਤੇ ਸਟੈਗਨੈਂਟ ਹੋ ਜੂਗਾ ਨਾ ਉਹ ਬਦਬੂ ਮਾਰਨ ਲੱਗ ਜਾਂਦਾ ਵਾ ਇਟਸ ਇਟਸ ਵਟ ਸ਼ੁਡ ਆਈ ਸੇ ਕਿ ਐਵਰੀਥਿੰਗ ਇਜ਼ ਫੇਅਰ ਇਨ ਲਵ ਐਂਡ ਵਾਰ ਜਦੋਂ ਵਾਰ ਹੈ ਤਾਂ ਲੜੀਦਾ ਡਟ ਕੇ ਤੇ ਜਦੋਂ ਹੁਣ ਹਾਲਾਤ ਠੀਕ ਨੇ ਤੇ ਅਸੀਂ ਸਾਡੀ ਉਹਨਾਂ ਦੇ ਨਾਲ ਤਲਕਾ ਚੀਨੀ ਸੋਸ਼ਲ ਮੀਡੀਆ ਤੇ ਜਦੋਂ ਤੁਸੀਂ ਨਵੀਂ ਪਾਰਟੀ ਬਣਾਈ ਤੁਹਾਡੇ ਤੋਂ ਉਮੀਦਾਂ ਜਤਾ ਰਹੇ ਸੀਗੇ ਦੇਖੋ ਹਾਂ ਅੱਛਾ ਸਵਾਲ ਪੁੱਛਿਆ ਮੇਰੀ ਗੱਲ ਸੁਣੋ ਇੱਕ ਗੱਲ ਅੱਛੀ ਤਰ੍ਹਾਂ ਸਮਝਣਾ ਜ਼ਰਾ ਇਹ ਜਿਹੜਾ ਫੈਸਲਾ ਇਹ ਕੋਈ ਕੱਲ ਪਰਸੋਂ ਇੱਕਦਮ ਨਹੀਂ ਹੋ ਗਿਆ ਦਿਸ ਹੈਜ਼ ਟੇਕਨ ਅਸ ਗੁੱਡ 1 ਇਅਰ ਟੂ ਡਿਸਾਈਡ ਉਹ ਇਕੱਠੇ ਕਰ ਕਰਕੇ ਮਿੰਤਾਂ ਕੱਢ ਕੱਢ ਕੇ ਇੱਥੇ ਮੇਰੀ ਰਹਿਸ਼ ਤੇ ਚੰਡੀਗੜ੍ਹ ਜਗਦੇਵ ਸਿੰਘ ਕਮਾਲੂ ਖੜੇ ਇਹਨਾਂ ਨੂੰ ਪੁੱਛੋ ਇਹ ਉਸ ਦਾ ਇੱਕ ਧੁਰਾ ਬਣ ਕੇ ਇਹਨਾਂ ਨੇ ਸਾਰਿਆਂ ਨੂੰ ਟਾਈ ਅਪ ਕਰਕੇ ਅਸੀਂ 7 ਤੋਂ 8 ਵਾਰ ਡਿਸਪਾਈਟ ਲੋਕਡਾਊਨ 2020 ਵਿੱਚ ਅਤੇ ਹੁਣ ਤੱਕ ਉਹਨਾਂ ਨੂੰ ਮਿਲਦੇ ਰਹੇ ਅਸੀਂ ਉਹਨਾਂ ਨੂੰ ਬਹੁਤ ਸਮਝਾਇਆ ਕਿ ਪੰਜਾਬ ਦੇ ਲੋਕ ਬਦਲ ਚਾਹੁੰਦੇ ਨੇ ਅਤੇ ਜੇ ਆਪਾਂ ਛੋਟੀਆਂ ਛੋਟੀਆਂ ਪਾਰਟੀਆਂ ਜਿਹੜੀਆਂ ਬਣਾਈਆਂ ਇਹਨਾਂ ਨੂੰ ਭੰਗ ਕਰਕੇ ਆਪਾਂ ਇੱਕ ਥਾਂ ਦੇ ਉੱਤੇ ਇਕੱਠੇ ਹੋ ਜਾਵਾਂਗੇ ਨਾ ਅਤੇ ਲੋਕਾਂ ਦੇ ਵਿੱਚ ਵਿਸ਼ਵਾਸ ਬਣੇਗਾ ਔਰ ਪਾਰਟੀ ਫਿਰ ਵੀ ਨਾ ਬਣਾਇਓ ਆਪਾਂ ਸਾਰੇ ਲਾਈਕ ਚੰਗੇ ਬੰਦਿਆਂ ਨੂੰ ਇੱਕ ਆਵਾਜ਼ ਦਈਏ ਕਿ ਆ ਜਾਓ ਅਸੀਂ ਲੜਨ ਵਾਸਤੇ ਤਿਆਰ ਹਾਂ ਹੁਣ ਤੁਸੀਂ ਦੱਸੋ ਜੇ ਕੋਈ ਮੰਨਿਆ ਹੀ ਨਾ ਅਤੇ ਉਧਰਲੇ ਪਾਸਿਓਂ ਇਲੈਕਸ਼ਨਸ ਨੇੜੇ ਨੇ ਮੇਰਾ ਹਲਕਾ ਭਲਾਥਨਾ ਜਿਹੜਾ ਮੇਰੀ ਗੱਲ ਚੰਗੀ ਤਰ੍ਹਾਂ ਸਮਝਣ ਦੀ ਕੋਸ਼ਿਸ਼ ਸਾਡੇ 50 ਸਾਲ ਦੇ ਤਲੁਕਾਤ ਰਹੇ ਉੱਥੇ ਲੋਕਾਂ ਨਾਲ ਮੇਰੇ ਪਿਤਾ ਜੀ ਸਰਦਾਰ ਸੁਖਜਿੰਦਰ ਸਿੰਘ ਨੇ ਪਹਿਲੀ ਇਲੈਕਸ਼ਨ 1972 'ਚ ਲੜੀ ਸੀਗੀ ਆਈ ਜਸਟ ਕੈਨੋਟ ਇਗਨੋਰ ਦ ਸੈਂਟੀਮੈਂਟਸ ਮੇਰੇ ਪਿਛਲੇ 2 ਸਾਲਾਂ ਤੋਂ ਪਿੱਛੇ ਪਏ ਹੋਏ ਨੇ ਸਾਰੇ ਮੇਰੇ ਵੋਟਰ ਕਿ ਤੁਹਾਨੂੰ ਵਾਪਸ ਕਾਂਗਰਸ ਵਿੱਚ ਜਾਣਾ ਚਾਹੀਦਾ ਤਾਂ ਕਿ ਉੱਥੇ ਬੀਬੀ ਜਗੀਰ ਕੌਰ ਜਿਹੜੀ ਅੱਜ ਵੀ SCPC ਨੂੰ ਦੇ ਉੱਤੇ ਕਾਬਜ਼ ਹੈਗੀ ਆ ਔਰ ਅਕਾਲੀ ਦਲ ਦੇ ਨਾਲ ਮਿਲ ਕੇ ਜੋ ਬੇਅਦਬੀਆਂ ਦਾ ਸਾਰਾ ਉਹ ਪ੍ਰੋਪੀਗੇਟ ਕਰ ਰਹੇ ਨੇ ਉਹਨਾਂ ਨੂੰ ਡਿਫੀਟ ਕਰਨਾ ਬਹੁਤ ਲਾਜ਼ਮੀ ਹੈ ਦੇਅਰਫੋਰ ਅਸੀਂ ਸੋਚਣ ਸਮਝਣ ਤੋਂ ਬਾਅਦ ਸਾਰੇ ਐਕਸਪਲੋਰ ਕਰਨ ਤੋਂ ਬਾਅਦ ਪੋਸੀਬਿਲਿਟੀਜ਼ ਇਹ ਕੋਈ ਐਵੇਂ ਇੱਕ ਦਿਨ ਦਾ 2-4 ਦਿਨ ਦੀ ਗੱਲ ਨਹੀਂ ਹੈਗੀ ਇਹ ਉਹ ਸਾਰਾ ਕੁਝ ਸੋਚਣ ਸਮਝਣ ਤੋਂ ਬਾਅਦ ਅਸੀਂ ਇਹ ਫੈਸਲਾ ਲਿਆ ਵਾ ਹੋ ਸਕਦਾ ਕੁਝ ਲੋਕਾਂ ਨੂੰ ਮਾੜਾ ਲੱਗੇ ਮੈਂ ਨਹੀਂ ਕਹਿੰਦਾ ਸਰ 2015 ਦੇ ਜਿਸ ਸਮੇਂ ਤੁਸੀਂ ਕਾਂਗਰਸ ਛੱਡੀ ਹੈ ਤੁਹਾਡਾ ਫੇਸਬੁੱਕ ਲਾਈਵ ਸੀਗਾ ਇੱਕ ਸੜਕ ਤੇ ਖੜ ਕੇ ਤੁਸੀਂ ਫੇਸਬੁੱਕ ਲਾਈਵ ਕੀਤਾ ਸੀ ਉਸ ਦੇ ਵਿੱਚ ਕਿਹਾ ਸੀ ਰਾਈਟ ਮੈਨ ਐਂਡ ਰੋਂਗ ਪਾਰਟੀ ਤਾਂ ਕੀ ਅੱਜ ਉਹ ਰੋਂਗ ਪਾਰਟੀ ਸਹੀ ਹੋ ਗਈ ਹੈ ਮੈਂ ਤਾਂ ਕਹਿ ਰਿਹਾ ਕਿ ਉਹ ਤਾਂ ਚਲੋ ਕੋਈ ਛੋਟਾ ਮੋਟਾ ਕੋਈ ਇਖਤਲਾਫ ਸੀਗਾ ਰਾਏ ਦਾ ਜਿਹੜਾ ਕੇਜਰੀਵਾਲ ਸੀ ਇਟਸ ਅ ਬਲੰਡ ਔਰ ਮੇਰੀ ਹੋਰ ਸੁਣ ਲਓ ਇੱਕ ਖੁਲਾਸਾ ਕਰਦਾ ਤੁਹਾਨੂੰ ਪਹਿਲੀ ਵਾਰੀ ਅਗਰ ਮੈਂ ਇਦਾਂ ਮੌਕਾ ਪ੍ਰਸਤ ਹੁੰਦਾ ਗਵਰਨਮੈਂਟ ਵਿੱਚ ਪਾਉਣਾ ਚਾਹੁੰਦਾ ਕੁਰਸੀ ਲੈਣਾ ਚਾਹੁੰਦਾ ਲੀਡਰ ਮੰਤਰੀ ਬਣਨਾ ਚਾਹੁੰਦਾ ਮੈਨੂੰ 2017 ਦੀ ਇਲੈਕਸ਼ਨ ਤੋਂ ਠੀਕ 2-2.5 ਮਹੀਨੇ ਪਹਿਲਾਂ ਪ੍ਰਸ਼ਾਂਤ ਕਿਸ਼ੋਰ ਜੀ ਮਿਲੇ ਨੇ ਉਹਨਾਂ ਨੇ ਬਹੁਤ ਸੁਣੇ ਭੇਜੇ ਫਾਈਨਲੀ ਆ ਮੇਠੇ ਔਰ ਮੈਨੂੰ ਉਹਨਾਂ ਨੇ ਆਣ ਕੇ ਇਦਾਂ ਕਿਹਾ ਕਿ ਆਹ ਮੇਰੇ ਹੱਥ ਵਿੱਚ ਟੈਲੀਫੋਨ ਆ ਅਤੇ ਮੈਂ ਤੁਹਾਨੂੰ ਦਾਅਵੇ ਨਾਲ ਕਹਿ ਰਿਹਾ ਕਿ ਅੱਜ ਪੰਜਾਬ ਦੇ ਵਿੱਚ 2017 'ਚ ਕਾਂਗਰਸ ਦੀ ਸਰਕਾਰ ਬਣੇਗੀ ਅਤੇ ਬਣੇਗੀ ਵੀ ਬਹੁਤ ਵੱਡੀ ਮੈਜੋਰਿਟੀ ਨਾਲ ਅਤੇ ਜੇ ਤੁਸੀਂ ਸਹਿਮਤ ਹੋ ਤਾਂ ਮੈਂ ਤੁਹਾਡੀ ਟੌਪ ਲੀਡਰਸ਼ਿਪ ਨਾਲ ਗੱਲ ਕਰਾ ਕੇ ਆਈਲ ਗੈਟ ਯੂ ਐਜ਼ ਅ ਕੈਬਨਿਟ ਮਿਨਿਸਟਰ ਆਈ ਸੈਡ ਨੋ ਆਈ ਸੈਡ ਮੈਂ ਜੋ ਫੈਸਲਾ ਲਿਆ ਮੈਂ ਇਲੈਕਸ਼ਨ ਇਹਨਾਂ ਦੇ ਨਾਲ ਲੜੂੰਗਾ ਇਹਨਾਂ ਦੀ ਹਮਾਇਤ ਕਰਾਂਗੇ ਬਾਕੀ ਜੋ ਹੋਊਗਾ ਬਾਅਦ ਵਿੱਚ ਦੇਖਾਂਗੇ ਪਾਰਟੀ ਇੱਕ ਮਿੰਟ ਲੈਟ ਮੀ ਕੰਪਲੀਟ ਜੀ ਸਰਕਾਰ ਕਾਂਗਰਸ ਦੀ ਬਣੀ ਤੁਹਾਡੇ ਸਾਹਮਣੇ ਆਮ ਆਦਮੀ ਪਾਰਟੀ ਆਪੋਜੀਸ਼ਨ 'ਚ ਆਈ ਫੁਲਕਾ ਜੀ LOP ਬਣੇ 8-9 ਮਹੀਨੇ ਤੋਂ ਬਾਅਦ ਉਹਨਾਂ ਨੇ LOP ਮੈਨੂੰ ਬਣਾਇਆ MLAs ਨੇ ਮਾਫ਼ ਕਰਨਾ ਕੇਜਰੀਵਾਲ ਨੈਵਰ ਵਾਂਟਡ ਮੀ ਐਜ਼ ਅ LOP ਮੈਨੂੰ ਲਾਸਟ ਵਿੱਚ ਦਿੱਲੀ ਜਿਹੜੀ ਇੱਕ ਫੋਰਮਲ ਮੀਟਿੰਗ ਕੀਤੀ ਗਈ ਨਾ ਜਦੋਂ 16 MLAs ਨੇ ਇੱਕ ਚਿੱਠੀ ਲਿਖ ਕੇ ਇੱਥੋਂ ਭੇਜ ਦਿੱਤੀ ਸੀ ਕੇਜਰੀਵਾਲ ਨੂੰ ਤਾਂ ਉਹਨਾਂ ਨੇ ਸਮਝਿਆ ਕਿ ਬਣਾਉਣਾ ਤਾਂ ਪੈਣਾ ਇੱਕ ਵਾਰੀ ਸਾਰਿਆਂ ਨੂੰ ਬੁਲਾ ਕੇ ਜਦੋਂ ਦਿੱਲੀ ਫੋਰਮਲ ਮੀਟਿੰਗ ਕੀਤੀ ਮੈਨੂੰ ਲਾਸਟ ਵਿੱਚ ਬੁਲਾਇਆ ਅਰਵਿੰਦ ਕੇਜਰੀਵਾਲ ਸੰਜੇ ਸਿੰਘ ਬੈਠਾ ਗਵਾਹ ਵਾ ਔਰ ਉਹ ਮੇਰੇ ਨਾਲ ਆਰਗਿਊ ਕਰਨ ਲੱਗ ਗਏ ਕਿ ਆਪ ਹਮਾਰੇ ਖਿਲਾਫ਼ ਬੋਲਤੇ ਹੋ ਮੈਂ ਕਿਹਾ ਜੀ ਇਸ ਲਈ ਬੋਲਤਾ ਆਪਣੇ ਟਿਕਟਾਂ ਗਲਤ ਬਣਤੀ ਹੈ ਆਪਣੇ ਕੋਈ ਸਿੱਖ ਚਿਹਰਾ ਕੋਈ ਪੰਜਾਬ ਕਾ ਚਿਹਰਾ ਅੱਗੇ ਲੇਕਰ ਹੀ ਨਹੀਂ ਆਏ ਇਸ ਲਈ ਆਪਕਾ ਪਾਰਟੀ ਕਾ ਨੁਕਸਾਨ ਹੋਇਆ ਸੱਚ ਬੋਲਣੇ ਮੇਂ ਕੋਈ ਬੁਰੀ ਬਾਤ ਹੈ ਤਾਂ ਉਹ ਜਦੋਂ ਹੋਰ ਆਰਗੂਮੈਂਟ ਵਧੀ ਤਾਂ ਸੰਜੇ ਸਿੰਘ ਨੇ ਇੰਟਰਵੀਨ ਕੀਤਾ ਉਹਨੇ ਕਿਹਾ ਕਿ ਕੇਜਰੀਵਾਲ ਜੀ ਭਾਈ ਸਾਹਿਬ ਅਗਰ ਹਮ ਅਪਣਾ ਤੋ ਰਹੇ ਹੈ LOP ਅਬ ਆਪ ਇਨਸੇ ਇਸ ਤਰ੍ਹਾਂ ਕੀ ਬਹਿਸ ਕਿਉਂ ਕਰ ਰਹੇ ਹੋ ਤੋ ਕੇਜਰੀਵਾਲ ਦਾ ਲਾਸਟ ਜਵਾਬ ਸੁਣਨਾ ਤੁਸੀਂ ਮੇਰੇ ਤੋਂ ਮੈਨੂੰ ਕਹਿੰਦਾ ਖੇਰਾ ਸਾਹਿਬ ਹਮ ਆਪਕੋ LOP ਤੋਂ ਬਣਾਉਣੇ ਜਾ ਰਹੇ ਹੈ ਲੇਕਿਨ ਅਗਰ ਮੇਰਾ ਬਸ ਚਲਤਾ ਮੈਂ ਆਪਕੋ LOP ਕਭੀ ਵੀ ਨਾ ਬਣਾਤਾ ਇਹਦਾ ਮਤਲਬ ਉਹਨਾਂ ਦੇ ਮਨ ਵਿੱਚ ਪਹਿਲੇ ਦਿਨ ਤੋਂ ਮੇਰੇ ਖਿਲਾਫ਼ ਕੋਰਟ ਸੀ ਮੈਂ 1 ਸਾਲ ਹੀ ਕੰਮ ਕੀਤਾ ਨਾ ਤੁਸੀਂ ਸਾਰੇ ਇੱਥੇ ਮੀਡੀਆ ਵਾਲੇ ਹੋ ਨਾ ਸਾਰੇ ਸੋਸ਼ਲ ਮੀਡੀਆ ਨਾਲ ਕਨੈਕਟਡ ਮੈਂ ਕੋਈ ਗਲਤ ਕੰਮ ਕੀਤਾ ਸੀ ਦੱਸੋ ਜ਼ਰਾ 1 ਮਿੰਟ ਵਾਸਤੇ ਅੱਜ ਜਿਹੜਾ ਮੇਰੇ ਤੇ NDPS ਦਾ ਕੇਸ ਬਣਿਆ ਉਹ ਕਿਉਂ ਬਣਿਆ ਵਾ ਜਿਹੜਾ ED ਦਾ ਰੇਟ ਆ ਤੁਹਾਨੂੰ ਪਤਾ ED ਦੇ ਰੇਟ ਨੇ ਕੀ ਕਿਹਦੇ ਨਾਲ ਸ਼ਡਿਊਲ ਡਿਫੈਂਸ ਕੀ ਚੁੱਕਿਆ ਵਾ ਉਹੀ ਚੁੱਕਿਆ ਜਿਹੜਾ ਫਾਜ਼ਿਲਕਾ ਦਾ 2015 ਦਾ
मेरे तो इसलिए रजिस्टर किया क्योंकि मैं LOP की अपनी जिम्मेवारी जिनी मेरे च समर्था से निडरता से केस मैं अज भी भुगत रहा वहां ED रेट अज भी भुगत गया तो केजरीवाल ने तो बिक्रम मजीठे को माफ़ी मांग के पतली गली चो लंघ चुके ने मैं तो अज भी भुगत रहा उत्थे दिस देयरफॉर देर आर सम वैलिड रीजनस जिदे करके सानू कुछ ऐसे फैसले लेने पैंदे ने। मैं फिर कह रहा वा अभी सबू तो नहीं खुश कर सकते पर जो मैं अज की डेट में अपने हल्के के लोगों को अपने सूबे के लोगों वास्ते समझा इन्हों फर्जी इनकलाबियों परे रखने इन्हों बादल के परिवार को परे रखने अते BJP वर्गी एंटी माइनोरिटी ते एंटी सिख ते एंटी पंजाब पार्टी नूं परे रखण वास्ते इह प्लेटफॉर्म खेरा साहब एक जवाब दे दो जिहड़े खेरा सवाल चुकदे सीगे बेदबी दा जिहड़े खेरा सवाल चुकदे सीगे माइनिंग दा जिहड़े खेरा सवाल चुकदे सीगे शराब माफिया दा वख वख मुद्दे तुसीं सवाल चुके हैगे ने हुण उसी पार्टी दे विच शामिल हो रहे हो लगता है कि ओह सारे मुद्दे इत्थे रह के इत्थों रह के चक्कूंगा एक मिनट जी इत्थे रह के चक्कूंगा सारा कुछ माइंड यू मैं कोई डरपोक आदमी नहीं गा बेअदबी दी गल इदां ही चलेगी 14-15 अक्टूबर जी उ समागम रखा जाऊगा असं जिदा पहला उत्थे जाते रहे उत्थे जावांगे बेअदबी वास्ते इंसाफ मंगते रहांगे बैबल कलां दे मैं उदों कांग्रेस में ही सीगा जदों बैबल कलां जिहड़े कतल होए सी 2015 दे विच उहनां दे भोग ते कौन गया सीगा मैं गया सी उत्थे उदों वी गया जिथे बाकी होर सत्कारयोग लोग गए ने मैं उत्थे भी गया वा इसलिए जूझना माइनिंग दे खिलाफ बोलना शराब माफिया दे खिलाफ बोलना इट मेरी प्राइम ड्यूटी है एंड यू आई थिंक यू आर मिसटेकन जो तुम मेरा पुराना ट्रैक रिकॉर्ड कांग्रेस देखोगे मैं हमेशा कर बोलता रहा उल्टे ना गल्लां दे खिलाफ ये पहली बार ही नहीं गा इस करके थोड़ा सारिआं दा शुक्रिया मैं एक अद्धे दिन एक अद्धे दिन ना मैं तुहाडे को फॉर्मली होर आ पाऊंगा तुहाडे सारे गल्लां दा जवाब दूंगा लेकिन हुण इस वेले समय दी नजाकत जिहड़ी इन्ना ही मौका तुसीं क्या ब्लंडर इहदे नक्क दे थल्ले ने हां दा नारा मार किसे दा हाल पुछण वी नहीं गया और बिक्रम मजीठे तों माफ़ी मंगनी सब तों वड्डी कायरता दा सबूत सी लीडर इदां दे हुंदे ने एक मिंट जी लीडर इदां दे हुंदे ने जिहड़े अपना जान बचाउण वास्ते ते सारे पंजाब दे जिहड़ा वड्डा ड्रग माफिया दे को माफ़ी मंग जाण इस नूं लीडरशिप कहिंदे ने इह तां जिद्दण माफ़ी मंगी सी उद्दण ही पार्टी टुट गई सी और इहनां दी इक होर कमजोरी जिन्नी वार इहनां ने गलत फैसले ले ने अनडेमोक्रेटिक फैसले ने अज तक उहनां फैसलां दे किते मुड़ के पिछे नज़रसानी नहीं कीती और अज आम आदमी पार्टी जिहड़ी 2014 25% ते सी ਉਹ ਅੱਜ 2-3% ਤੇ ਮਿਊਨਿਸਪੈਲਿਟੀਆਂ ਚ ਰਹਿ ਗਈ 7% ਤੇ 7% ਤੇ ਇੱਕ ਮਿੰਟ ਜੀ 7% ਤੇ ਰਹਿ ਗਏ ਸੀਗੇ ਆ ਜਿਹੜੀ ਲੋਕ ਸਭਾ ਹੋਈ ਉਹਦੇ ਚੋਂ 3-4 ਲੱਖ ਵੋਟ ਜੇ ਭਗਵੰਤ ਮਾਨ ਦੀ ਕਰ ਤਾਂ 2 ਪੈਸੇ ਸਾਰੇ ਪੰਜਾਬ ਦੇ ਵਿੱਚ ਹੋਣਗੇ ਖਹਿਰਾ ਸਾਹਿਬ ਤੁਸੀਂ ਕਿਹਾ ਕਿ ਵਿਕਰਮ ਮਜੀਠੀਆ ਤੋਂ ਮੁਆਫੀ ਮੰਗੀ ਹਾਈ ਕੋਰਟ ਦੇ ਵਿੱਚ ਜਿਹੜੀ ਰਿਪੋਰਟ ਪਈ ਹੈ ਹੁਣ ਤੁਸੀਂ ਕਾਂਗਰਸ ਚ ਆ ਕੇ ਸਰਕਾਰ ਦੇ ਵਿੱਚ ਆ ਗਏ ਹੁਣ ਇਹਨਾਂ ਤੋਂ ਸਵਾਲ ਕਰੋਗੇ ਕਿ ਜਿਹੜੇ ਡਰੱਗ ਮਾਫੀਆ ਹੈ ਜਿਹਨੇ ਉਹਨਾਂ ਦੇ ਖਿਲਾਫ ਕਾਰਵਾਈ ਸਭ ਕੁਝ ਕਰਾਂਗੇ ਤੁਸੀਂ ਫਿਕਰ ਨਾ ਕਰੋ ਜਿੱਥੇ ਜਿੱਥੇ ਮੇਰੇ ਕੋਲ ਜਿੰਨੀ ਕਪੈਸਿਟੀ ਹੋਊਗੀ ਆਈ ਵਿਲ ਕੀਪ ਔਨ ਰੇਜ਼ਿੰਗ ਇੰਪੋਰਟੈਂਟ ਇਸ਼ੂ ਰਿਲੇਟਡ ਟੂ ਪਬਲਿਕ ਆਮ ਆਦਮੀ ਪਾਰਟੀ ਕਹਿ ਰਹੀ ਹੈ ਕਹਿੰਦੀ ਕਿ ਕਾਂਗਰਸ ਨੇ ਹੀ ਸੁਪਾਲ ਖੇਰਾ ਨੂੰ ਆਮ ਆਦਮੀ ਪਾਰਟੀ 'ਚ ਭੇਜਿਆ ਸੀਗਾ ਕਾਂਗਰਸ ਦੇ ਏਜੰਟ ਸੀਗੇ ਆਮ ਆਦਮੀ ਪਾਰਟੀ ਦੇ ਵਿੱਚ ਪਾੜ ਪਾ ਕੇ ਉਹ ਬਾਹਰ ਜਾ ਚੁੱਕੇ ਨੇ ਬਹੁਤ ਸੋਹਣਾ ਜਵਾਬ ਦਿੱਤਾ ਪਹਿਲਾਂ ਮੈਨੂੰ ਇੱਕ ਗੱਲ ਦਾ ਜਵਾਬ ਦਿਓ ਜਿਹੜਾ ਅੱਜ ਮੇਰੇ ਉੱਤੇ NDPS ਦਾ ਇੱਕ ਇਦਾਂ ਖਤਰਨਾਕ ਮੁਕੱਦਮਾ ਫਾਜ਼ਿਲਕਾ ਵਿੱਚ ਘੜਿਆ ਗਿਆ ਵਾ ਜਿਹਦਾ ਆਨਰੇਬਲ ਸੁਪਰੀਮ ਕੋਰਟ ਆਫ ਇੰਡੀਆ ਨੇ ਸਟੇ ਕੀਤਾ ਉਹ ਕਿਹਨੇ ਲੜਿਆ ਵਾ ਹੋਇਆ ਕਿਉਂ ਸੀਗਾ अगर मैं पंजाब दे विच LOP दा रोल जिहड़ा ओहदा मैनूं मिलिया सी मैं ओहदी इमानदारी नाल ना नवाउंदा जे मैं ओहदा सुस्त बणिया बैठा रहिंदा गड्डी मोटर घूमदा फिरदा घरां च रहिंदा मेरे ते तां किसे ने मुकदमा नहीं सी बनाउणा हू इज़ फेसिंग द हीट ईवन टिल टुडे आई एम फेसिंग इट और उसी NDPS नूं बणा के शेड्यूल डिफेंस अज इनफोर्समेंट डायरेक्टोरेट ने जिहड़ा मेरे ते कीता वा आई एम कॉन्सटेंटली बींग समनड बाय द ED आई हैव अप्रोच द ऑनरेबल हाई कोर्ट ਹੁਣ ਕੋਈ ਕੇਜਰੀਵਾਲ ਜਾਂ ਭਗਵੰਤ ਮਾਨ ਜਾਂ ਕੋਈ ਆਮ ਆਦਮੀ ਪਾਰਟੀ ਦਾ ਨਹੀਂ ਮੇਰੇ ਵਾਸਤੇ ਕੇਸ ਲੜ ਰਹੇ ਹੈਗੇ ਕਿਸਾਨੀ ਅੰਦੋਲਨ ਕਰਕੇ ਆਮ ਟ੍ਰਸਟਿੰਗ ਹੋ ਰਹੀ ਹੈਗੀ ਨਹੀਂ ਦੇਖੋ ਮੇਰੀ ਗੱਲ ਸੁਣੋ ਉਹਨਾਂ ਨੇ ਜਿਹੜਾ ਸ਼ਡਿਊਲ ਡਿਫੈਂਸ ਬਣਾਇਆ ਨਾ ਯੂ ਆਲਸੋ ਗੈਟਿੰਗ ਯੋਰ ਫੈਕਟਸ ਲਿਟਲ ਰੋਂਗ ED ਆਪਣਾ ਕੋਈ ਪਰਚਾ ਦਰਜ ਨਹੀਂ ਕਰਦੀ ED ਨੇ ਮੇਰੇ ਖਿਲਾਫ ਜਿਹੜਾ ਇੱਕ ਸ਼ਡਿਊਲ ਡਿਫੈਂਸ ਚੱਕਿਆ ਉਹ ਜਿਹੜਾ 2015 ਦਾ ਇੱਕ ਪੁਰਾਣਾ ਕੇਸ ਸੀ NDPS ਦਾ ਜਿਹਦੇ 20-20 ਸਾਲ ਲੋਕਾਂ ਨੂੰ ਕੈਦ ਹੋਈ ਆ 20-20 ਸਾਲ ਉਹਦੇ ਵਿੱਚ ਮੈਨੂੰ ਇੰਪਲੀਕੇਟ ਕੀਤਾ ਗਿਆ ਸੀਗਾ ਬਤੌਰ LOP ਦੇ ਐਕਸ਼ਨਸ ਦਾ ਜੋ ਮੈਂ ਠੋਸ ਕੰਮ ਕੀਤਾ LOP ਦਾ ਤੁਹਾਡੇ ਜੇ ਦੂੰਗਾ ਜਵਾਬ ਹੈ ਡੋਂਟ ਵਰੀ ਕਿਤੇ ਨਹੀਂ ਚਲਿਆ ਮੈਂ ਉਹ ਮੈਂ ਜਿਹੜਾ ਕੀਤਾ ਸੀ ਨਾ ਉਹਦਾ ਜਿਹੜਾ ਮੈਨੂੰ ਖਮਿਆਜ਼ਾ ਭੁਗਤਣਾ ਪਿਆ ਉਸ ਕੇਸ ਦੀ ਸ਼ਕਲ ਦੇ ਵਿੱਚ ED ਨੇ ਉਸੇ ਸ਼ਡਿਊਲ ਡਿਫੈਂਸ ਨੂੰ ਆਧਾਰ ਬਣਾ ਕੇ ਚੱਕਿਆ ਵਾ ਦੇਰ ਇਜ਼ ਨੋ ਅਦਰ ਨਿਊ ਕੇਸ ਅਗੇਂਸਟ ਮੀ ਕਿ ਉਹ ਜਿਹੜਾ ED ਭੁਗਤ ਰਿਹਾ ਜਾਂ ਉਹ NDPS ਦਾ ਫਾਜ਼ਿਲਕਾ ਦਾ ਸਮਨਿੰਗ ਭੁਗਤ ਰਿਹਾ ਜਿਹੜੀ ਸੁਪਰੀਮ ਕੋਰਟ ਨੇ ਸਟੇ ਕੀਤੀ ਆ ਕਦ ਲਈ ਸੀਗੀ ਕਿਉਂਕਿ ਮੈਂ ਕੰਮ ਕਰਕੇ ਦਿਖਾਇਆ ਸੀਗਾ ਇਸ ਲਈ ਜੋ ਮਰਜ਼ੀ ਕਹੀ ਜਾਣ ਔਰ ਮੈਂ ਕਿੱਦਾਂ ਕਦੀ ਜ਼ਿੰਦਗੀ 'ਚ ਸਾਜਿਸ਼ ਨਹੀਂ ਕੀਤੀ ਮੈਂ ਜੋ ਕੁਛ ਕਰਦਾ ਸਾਹਮਣੇ ਕਰਦਾ ਵਾਂ ਇਹ ਜਿਹੜੇ ਕਹਿੰਦੇ ਸੀ ਜੀ ਅਸੀਂ ਪੈਂਚਰ ਵਾਲਿਆਂ ਨੂੰ ਟਿਕਟਾਂ ਦੇਵਾਂਗੇ ਅਸੀਂ ਰੇਹੜੀਆਂ ਵਾਲਿਆਂ ਨੂੰ ਟਿਕਟਾਂ ਦੇਵਾਂਗੇ ਅੱਜ ਜਗਜੀਵਨ ਪਾਲ ਖੀਰਨੀਆਂ ਤਾਂ ਮੈਂ ਖਿਆ ਰੇਹੜੀ ਵਾਲਾ ਹੋਣਾ ਵਾਂ
ਪੈਂਚਰ ਵਾਲਾ ਹੋਣਾ ਵਾ। ਕੱਲ੍ਹ ਤੱਕ ਅਕਾਲੀ ਜਿਹੜੇ ਬੇਅਦਬੀਆਂ ਦੇ ਗੰਦਲੇ ਸੀ ਉਹ ਅੱਜ ਆਮ ਆਦਮੀ ਪਾਰਟੀ 'ਚ ਆ ਜਾਣ ਤਾਂ ਦੁੱਧ ਧੋਤੇ ਗਏ ਨੇ। ਦੇਅਰਫੋਰ ਦੇ ਆਰ ਦੈਟਸ ਵਾਟ ਆਈ ਐਮ ਸੇਇੰਗ ਕਿ ਫਰਜ਼ੀ ਇਨਕਲਾਬੀ ਨੇ, ਇਹ ਡਬਲ ਫੈਸਿਟਿਡ ਪਾਰਟੀ ਆ। ਦੈਟਸ ਵਾਈ ਆਈ ਸੈਡ ਕਿ ਮੇਰਾ ਇਹ ਬਲੰਡਰ।